ਹਾਂਜੀ ਜੀ ਗੁਰੂ ਪਿਆਰੀ ਸੰਗਤ ਜੀ, ਥੋੜ੍ਹੀ ਦੇਰ ਪਹਿਲੇ ਅਸੀਂ ਤੁਹਾਨੂੰ ਦੱਸ ਰਹੇ ਸੀ ਕਿ ਗੁੰਬਦ ਜਿਹੜਾ ਹੈ ਉਹ ਲਾਇਆ ਜਾ ਰਿਹਾ ਹੈ ਉੱਤੇ, ਔਰ ਇਹ ਗੁੰਬਦ ਹੁਣ ਤੁਸੀਂ ਦੇਖ ਸਕਦੇ ਹੋ ਕਿ ਗੁੰਬਦ ਜਿਹੜਾ ਹੈ ਉਹ ਉੱਤੇ ਚੜ੍ਹਾਈ ਕਰ ਰਿਹਾ। ਗੁੰਬਦ ਦੀ ਕਰੇਨ ਲਾਈ ਹੋਈ ਹੈ ਇਹਨਾਂ ਨੇ, ਔਰ ਗੁੰਬਦ ਜਾ ਰਿਹਾ ਹੈ ਉੱਤੇ ਪਲੇਸ ਹੋਣ ਵਾਸਤੇ। ਬੜੇ ਇਮੋਸ਼ਨਲ ਮੂਮੈਂਟ ਨੇ, ਇਹ ਘੱਟ ਹੀ ਦੇਖਣ ਨੂੰ ਮਿਲਦੇ ਨੇ ਇੱਦਾਂ ਦੀਆਂ ਚੀਜ਼ਾਂ। ਤੁਸੀਂ ਦੇਖ ਸਕਦੇ ਹੋ ਕਰੇਨ ਜਿਹੜੀ ਹੈ, ਪਹਿਲੇ ਅਸੀਂ ਤੁਹਾਨੂੰ ਦਿਖਾਇਆ ਕਿ ਮੂਵ ਕਰਕੇ ਲਿਆ ਰਹੇ ਸੀ, ਹੁਣ ਜਿਹੜੀ ਹੈ ਕਰੇਨ ਹੈ ਉਹ ਗੁੰਬਦ ਜਿਹੜੀ ਹੈ ਉਹ ਉੱਤੇ ਲੈ ਕੇ ਜਾ ਰਹੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਪਾਂ ਜਿੱਦਾਂ ਜ਼ਿਕਰ ਕੀਤਾ ਸੀ ਕਿ ਗੁੰਬਦ ਜਿਹੜਾ ਵਾ ਉਹ ਉੱਤੇ ਰੱਖਿਆ ਜਾ ਰਿਹਾ ਵਾ, ਕਨੋਪੀ ਜਿਹੜੀ ਹੈ ਉੱਤੇ ਕਵਰ ਕੀਤੀ ਜਾਏਗੀ। ਉਹ ਕਿੱਦਾਂ ਕਵਰ ਹੋ ਰਹੀ ਹੈ ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ 87.8 FM ਰੇਡੀਓ ਦੇ ਉੱਤੋਂ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ। ਆਲ ਰਾਈਟਸ ਆਰ ਰਿਜ਼ਰਵ ਬਾਈ ਰੇਡੀਓ ਸਾਡੇ ਵਾਲਾ 87.8 ਆਕਲੈਂਡ ਨਿਊਜ਼ੀਲੈਂਡ ਤੋਂ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ। ਅਤੇ ਤੁਸੀਂ ਦੇਖੋ ਕਿ ਕਿੰਨਾ ਸੋਹਣਾ ਮੰਜ਼ਰ ਹੈ ਕਿ ਜਿਹੜਾ ਗੁੰਬਦ ਹੈ ਉਹ ਫਿਨਿਸ਼ਿੰਗ ਤੋਂ ਪਹਿਲੇ ਜਿਹੜਾ ਉੱਤੇ ਰੱਖ ਕੇ ਚੈੱਕ ਕੀਤਾ ਜਾ ਰਿਹਾ ਕਿ ਡਾਇਸ ਜਿਹੜਾ ਪੂਰਾ ਬਣਿਆ ਵਾ ਉਹ ਠੀਕ ਬਣਿਆ ਵਾ, ਕਪੈਸਿਟੀ ਵਗੈਰਾ ਸਭ ਕੁਝ ਉਹਦਾ ਜਿਹੜਾ ਉਹ ਚੈੱਕ ਕੀਤਾ ਜਾਏਗਾ ਉੱਤੇ ਰੱਖ ਕੇ। ਤੁਸੀਂ ਦੇਖ ਰਹੇ ਹੋ ਕਿ ਗੁੰਬਦ ਜਿਹੜਾ ਪਹਿਲਾ ਗੁੰਬਦ ਆ, ਵੱਡਾ ਗੁੰਬਦ ਜਿਹੜਾ ਵਾ, ਕਿਉਂਕਿ ਇਸ ਵੇਲੇ ਜਿਹੜੇ ਤਿੰਨ ਗੁੰਬਦ ਲੱਗਣੇ ਆ, ਪਹਿਲਾ ਗੁੰਬਦ ਰੱਖਿਆ ਜਾ ਰਿਹਾ, ਫਿਰ ਦੂਜਾ, ਫਿਰ ਤੀਸਰਾ ਬਹੁਤ ਵੱਡਾ ਗੁੰਬਦ ਆ। ਇਹ ਦੀਵਾਨ ਅਸਥਾਨ ਤੁਸੀਂ ਦੇਖ ਰਹੇ ਹੋ, ਔਰ ਦੀਵਾਨ ਅਸਥਾਨ ਦੀ ਦਰਸ਼ਨੀ ਡਿਉੜੀ ਹੈ ਜਿੱਥੋਂ ਤੁਹਾਨੂੰ ਦਰਸ਼ਨ ਹੋਣਗੇ ਬਿਲਕੁਲ ਸਾਹਮਣੇ ਆਪਣਾ ਦਰਬਾਰ ਸਾਹਿਬ ਦੇ। ਕਰੇਨ ਜਿਹੜੀ ਹੈ ਉਹ ਓਪਰੇਟ ਕਰਕੇ ਉੱਤੇ ਲਿਜਾ ਰਹੀ ਹੈ। ਆਹਿਸਤਾ ਆਹਿਸਤਾ ਗੁੰਬਦ ਜਿਹੜਾ ਵਾ ਉਹ ਉੱਤੇ ਨੂੰ ਚੱਕਿਆ ਜਾ ਰਿਹਾ, ਔਰ ਆਹਿਸਤਾ ਆਹਿਸਤਾ ਗੁੰਬਦ ਜਿਹੜਾ ਜਾ ਰਿਹਾ ਉਸ ਪਾਸੇ ਨੂੰ। ਇਹ ਸਾਰਾ ਦਾ ਸਾਰਾ ਕੰਕਰੀਟ ਨਾਲ ਬਣਿਆ ਹੋਇਆ, ਪਹਿਲੇ ਤੋਂ ਥੱਲੇ ਸਟਰਕਚਰ ਪੂਰਾ ਡਿਜ਼ਾਈਨ ਕਰਕੇ ਉਹਨੂੰ ਕੰਪੈਕਟ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਇਹ ਗੁੰਬਦ ਜਿਹੜਾ ਉੱਤੇ ਰੱਖਿਆ ਜਾ ਰਿਹਾ। ਯੂਅਰ ਵਾਚਿੰਗ ਰੇਡੀਓ ਸਾਡੇ ਵਾਲਾ 87.8 FM ਰੇਡੀਓ ਆਕਲੈਂਡ ਨਿਊਜ਼ੀਲੈਂਡ ਤੋਂ ਤੁਸੀਂ ਦੇਖ ਰਹੇ ਹੋ। ਫਾਈਨਲ ਟੱਚਿਸ ਨੇ ਦਰਬਾਰ ਸਾਹਿਬ ਕਰਤਾਰਪੁਰ, ਬਹੁਤ ਹੀ ਕਾਰ ਸੇਵਾ ਜਿਹੜੀ ਹੈ 100% ਜਿਹੜੀ ਹੈ ਕਾਰ ਸੇਵਾ, ਇਹ ਸਾਡੀ ਸਾਰੇ ਦੇ ਸਾਰੇ ਗਵਰਨਮੈਂਟ ਆਫ ਪਾਕਿਸਤਾਨ ਕਰਵਾ ਰਹੀ ਹੈ, ਔਰ ਮੁਸਲਿਮ ਕਮਿਊਨਿਟੀ ਜਿਹੜੀ ਹੈ ਇਹਦੇ ਵਿੱਚ ਹੱਥ ਪਾ ਰਹੀ ਹੈ। ਜਿਸ ਤਰ੍ਹਾਂ ਕਿ ਗੱਲ ਕੀਤੀ ਜਾਂਦੀ ਹੈ, ਬਾਬਾ ਜੀ ਨੇ ਜਿਹੜਾ ਉਪਦੇਸ਼ ਦਿੱਤਾ ਸੀ ਤਮਾਮ ਧਰਮਾਂ ਨੂੰ ਇਕੱਠਾ ਕਰਨ ਦਾ, ਤਮਾਮ ਧਰਮਾਂ ਨੂੰ ਇੱਕ ਜਗ੍ਹਾ 'ਤੇ ਲਿਆਉਣ ਦਾ, ਅਤੇ ਮੈਂ ਕਹਾਂਗਾ ਕਿ ਦਰਬਾਰ ਸਾਹਿਬ ਕਰਤਾਰਪੁਰ ਹੀ ਵਿਖੇ ਜਿੱਥੇ ਇਹ ਉਪਦੇਸ਼ ਦਿੱਤੇ ਗਏ ਸੀ ਉਸੇ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰਾ ਕੁਝ ਭਾਣੇ ਜਿਹੜੇ ਵਰਤੇ ਜਾ ਰਹੇ ਹੈ, ਉਹ ਹਿਸਟਰੀ ਜਿਹੜੀ ਹੈ ਆਪਣੇ ਆਪ ਨੂੰ ਇੱਕ ਵਾਰੀ ਫੇਰ ਰਿਪੀਟ ਕਰ ਰਹੀ ਹੈ, ਔਰ ਉਹ ਸਾਰਾ ਕੁਝ ਜਿਹੜਾ ਇੱਥੇ ਹੀ ਹੋ ਰਿਹਾ ਜਿਹੜਾ ਕਿ ਬਾਬਾ ਗੁਰੂ ਨਾਨਕ ਸਾਹਿਬ ਨੇ ਆਪਣੇ ਹੁਕਮ ਜਾਰੀ ਕੀਤੇ ਸਨ। ਯੂ ਕੈਨ ਸੀ ਬਹੁਤ ਵਧੀਆ ਲੱਗ ਰਿਹਾ, ਸਾਲਾਂ ਦਾ ਕੰਮ ਜਿਹੜਾ ਸੀਗਾ ਉਹ 10 ਮਹੀਨਿਆਂ ਦੇ ਵਿੱਚ ਹੋਣਾ ਐਡਾ ਆਸਾਨ ਨਹੀਂ ਸੀਗਾ ਜਿੰਨਾ ਕਿ ਹੁਣ ਹੋ ਰਿਹਾ। ਔਰ ਤੁਸੀਂ ਦੇਖ ਰਹੇ ਹੋ ਆਪਣੀਆਂ ਨਜ਼ਰਾਂ ਦੇ ਸਾਹਮਣੇ ਜਿਹੜਾ ਕਿ ਪਹਿਲਾ ਵੱਡਾ ਗੁੰਬਦ ਜਿਹੜਾ ਹੈ ਉਹ ਕਨੋਪੀ ਕਵਰ ਕਰਨ ਵਾਸਤੇ ਜਿਹੜੀ ਹੈ ਦਰਬਾਰ ਸਾਹਿਬ ਕਰਤਾਰਪੁਰ ਦੇ ਉੱਤੇ ਜਾ ਰਹੀ ਹੈ। ਥੋੜ੍ਹਾ ਜਿਹਾ ਕਲੋਜ਼ ਕਰ ਲਵੋ। ਜੀ ਤੁਸੀਂ ਗੁਰੂ ਪਿਆਰੀ ਸੰਗਤ ਜੀ ਦੇਖ ਰਹੇ ਹੋ ਇਸ ਵੇਲੇ ਕਿ ਗੁੰਬਦ ਜਿਹੜਾ ਆਪਣੀ ਫਾਈਨਲ ਜਗ੍ਹਾ ਦੇ ਉੱਤੇ ਪਹੁੰਚ ਗਿਆ, ਉਹ ਵੀਰ ਹੁਰੀ ਥੋੜ੍ਹੀ ਜਿਹੀ ਸੈਟਿੰਗ ਕਰ ਰਿਹਾ, ਵਿੱਚੋਂ ਕੁਛ ਜਿਹੜੇ ਪੀਸ ਕੱਢਣ ਵਾਲੇ ਆ ਉਹ ਕੱਢੇ ਜਾ ਰਹੇ ਨੇ, ਔਰ ਗੁੰਬਦ ਜਿਹੜਾ ਉੱਤੇ ਪਲੇਸ ਕੀਤਾ ਜਾ ਰਿਹਾ। ਅਤੇ ਦੇਖੋ ਕੰਸਟਰਕਸ਼ਨ ਜਿਹੜੀ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਕਿ ਬਹੁਤ ਜ਼ਿਆਦਾ ਸਾਰੇ ਲੋਕ ਇੱਕ ਚੀਜ਼ ਦੇ ਬਾਰੇ 'ਚ ਵਾਰ ਵਾਰ ਰਿਪੀਟ ਕਰਦੇ ਆ, ਗੱਲ ਪੁੱਛਦੇ ਆ, ਅਤੇ ਇਹ ਇਨਵੈਸਟਮੈਂਟ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਮੇਨ ਬਿਲਡਿੰਗ ਜਿਹੜੀ ਹੈ ਉਹਦੇ 'ਤੇ 100% ਪਾਕਿਸਤਾਨ ਗੌਰਮੈਂਟ ਨੇ ਆਪਣੀ ਇਨਵੈਸਟਮੈਂਟ ਕੀਤੀ ਹੈ।
ਤੇ ਫਿਰ ਇੱਕ ਵਾਰੀ ਕਹਾਂਗਾ ਕਿ 9 ਨੂੰ ਜਿਹੜਾ ਉਦਘਾਟਨ ਹੋਣਾ ਇਸ ਜਗ੍ਹਾ ਦਾ, 9 ਨੂੰ ਇੱਥੇ ਸਾਡੇ PM ਸਾਹਿਬ ਆਉਣਗੇ ਔਰ 9 ਤਰੀਕ ਨੂੰ ਇੱਥੇ ਵੱਡਾ ਜਸ਼ਨ ਹੋਏਗਾ ਔਰ ਜਗਤ ਸੰਗਤ ਜਿਹੜੀ ਆ ਇਕੱਠੀ ਹੋ ਜਾਏਗੀ 8 ਨੂੰ ਔਰ 9 ਨੂੰ ਜਿਹੜਾ ਇੱਥੇ ਵੱਡਾ ਪ੍ਰੋਗਰਾਮ ਹੋਏਗਾ ਔਰ ਜਗਤ ਸੰਗਤ ਦੀਆਂ ਜਿਹੜੀਆਂ ਅਰਦਾਸਾਂ ਨੇ 12 ਕਰੋੜ ਨਾਨਕ ਨਾਮ ਲੇਵਾ ਦੀਆਂ ਜਿਹੜੀਆਂ ਅਰਦਾਸਾਂ ਨੇ ਉਹ ਪੂਰੀਆਂ ਹੋਣਗੀਆਂ ਇਸ ਜਗ੍ਹਾ ਦੇ ਉੱਤੇ, ਜਿਹੜੇ ਕਿ 12 ਕਰੋੜ ਨਾਨਕ ਨਾਮ ਲੇਵਾ ਸੁਬਹਾ ਔਰ ਸ਼ਾਮ ਦੀ ਜਿਹੜੀ ਅਰਦਾਸ ਕਰਦੇ ਨੇ, ਬੇਨਤੀ ਕਰਦੇ ਨੇ, ਖੁੱਲ੍ਹੇ ਦਰਸ਼ਨ ਔਰ ਦਿਦਾਰਿਆਂ ਦੀ ਗੱਲ ਕਰਦੇ ਨੇ, ਸੇਵਾ ਸੰਭਾਲ ਜਿਹੜੀ ਪੰਥ ਨੂੰ ਬਖਸ਼ਣ ਜਾਣ ਦੀ ਕਹਿੰਦੇ ਨੇ, ਉਹ ਤੁਸੀਂ ਦੇਖੋ ਕਿ ਦੁਨੀਆ ਦਾ ਸਭ ਤੋਂ ਵੱਡਾ ਗੁਰਦੁਆਰਾ ਪਾਕਿਸਤਾਨ ਖੋਲ੍ਹਣ ਜਾ ਰਿਹਾ ਹੈ। ਲੱਖਾਂ ਗਿਲੇ ਸ਼ਿਕਵੇ, ਲੱਖਾਂ ਇੱਕ ਦੂਸਰੇ ਦੇ ਨਾਲ ਸਾਡੀਆਂ ਅੱਜ ਵੀ ਮੌਜੂਦ ਨੇ, ਲੇਕਿਨ ਕੁਛ ਐਸੇ ਹੋਲੀ ਸ਼ਰਾਈਨਸ ਹੁੰਦੇ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਆਪਾਂ ਫਿਰ ਇੱਕ ਵਾਰੀ ਰਲ ਕੇ ਇਕੱਠੇ ਬਹਿੰਦੇ ਹਾਂ, ਅਤੇ ਇਹ ਉਹੀ ਅਸਥਾਨ ਹੈ ਕਿ ਜਿੱਥੇ ਬਾਬਾ ਜੀ ਨੇ ਸਭ ਨੂੰ ਰਲ ਕੇ ਬਹਿ ਕੇ, ਰਲ ਕੇ ਬੈਠਣ ਦੀ ਵੀ ਗੱਲ ਕੀਤੀ ਹੈ ਔਰ ਰਲ ਕੇ ਖਾਣ ਦੀ ਵੀ ਗੱਲ ਕੀਤੀ ਹੈ। ਯਾਨੀ ਕਿ ਕਹਿ ਲਓ ਤੁਸੀਂ ਕਿ ਪਹਿਲੇ ਇਕੱਠੇ ਹੋਣ ਦੀ, ਫਿਰ ਉਸ ਤੋਂ ਬਾਅਦ ਉਹਨਾਂ ਨੇ ਨਾਮ ਜਪਣ ਦੀ, ਫਿਰ ਕਿਰਤ ਕਰਨ ਦੀ, ਮਿਹਨਤ ਕਰਨ ਦੀ ਔਰ ਤੀਸਰੀ ਵੰਡ ਖਾਣ ਦੀ। ਯਾਨੀ ਕਿ ਹੁਣ ਇੱਥੇ ਦੁਨੀਆ ਭਰ ਤੋਂ ਜਿਹੜੀਆਂ ਸੰਗਤਾਂ ਨੇ ਆਉਣ ਕਰਨਗੀਆਂ ਔਰ ਵੰਡ ਛਕਣ ਕਰਨਗੀਆਂ। ਮੈਂ ਕਹਿੰਦਾ ਵਾਂ ਕਿ ਮੈਂ ਉਹਨਾਂ ਭਾਗੀਸ਼ਾਲੀ ਬੰਦਿਆਂ 'ਚੋਂ ਹਾਂ ਜਿਹੜੇ 9 ਈਅਰਸ ਅਗੋ ਇਸ ਗੁਰੂ ਘਰ ਦੇ ਉੱਤੇ ਆ ਕੇ ਪਹਿਲੀ ਸ਼ਾਰਟ ਡਾਕੂਮੈਂਟਰੀ ਕਰਕੇ ਗਿਆ, ਫਿਰ ਦੂਸਰੀ ਡਾਕੂਮੈਂਟਰੀ ਕੀਤੀ, ਫਿਰ ਤੀਸਰੀ ਕੀਤੀ, ਚੌਥੀ ਕੀਤੀ। ਹੁਣ ਇਹ ਦਰਬਾਰ ਸਾਹਿਬ ਕਰਤਾਰਪੁਰ ਦੀ ਮੇਰੀ 7th ਵੀਡੀਓ ਹੈ ਅਤੇ ਮੇਰੀਆਂ 7 ਵੀਡੀਓ 'ਚ ਤੁਸੀਂ ਦੇਖੋ ਕਿ ਕਰਤਾਰਪੁਰ ਸਾਹਿਬ ਕੀ ਸੀ, ਕੀ ਤੋਂ ਕੀ ਬਣ ਗਿਆ। ਅਤੇ ਤੁਸੀਂ ਦੇਖ ਰਹੇ ਹੋ ਫਾਈਨਲੀ ਗੁੰਬਦ ਜਿਹੜਾ ਰੱਖਿਆ ਗਿਆ ਉੱਤੇ। ਦੇਖੋ ਤੁਸੀਂ ਗੁੰਬਦ ਜਿਹੜਾ ਉਹ ਪਲੇਸ ਹੋ ਗਿਆ ਆਪਣੀ ਜਗ੍ਹਾ ਦੇ ਉੱਤੇ। ਅਸੀਂ ਆਏ ਹੋਏ ਸੀ ਵਿਜ਼ਿਟ 'ਤੇ ਅਤੇ ਇੱਕ ਬਹੁਤ ਹੀ ਵਧੀਆ ਸਾਨੂੰ ਇੱਕ ਫੀਚਰ ਨਜ਼ਰ ਆਇਆ ਕਿ ਇਹ ਜਿਹੜਾ ਗੁੰਬਦ ਹੈ ਉਹ ਪਲੇਸ ਹੋਣ ਵਾਸਤੇ ਜਾ ਰਿਹਾ ਹੈ ਅਤੇ ਦੂਸਰਾ ਵੱਡਾ ਗੁੰਬਦ ਜਿਹੜਾ ਰਾਈਟ ਸਾਈਡ 'ਤੇ ਆਏਗਾ ਔਰ ਥਰਡ ਜਿਹੜਾ ਤੁਹਾਨੂੰ ਹੈ ਉਹ ਤੁਸੀਂ ਦਿਖਾਓ ਜੀ। ਇਹ ਜਿਹੜਾ ਦੀਵਾਨ ਅਸਥਾਨ ਦੇ ਉੱਤੇ ਆਉਣਾ, ਇਹ ਤੀਸਰਾ ਵੱਡਾ ਗੁੰਬਦ ਜਿਹੜਾ ਹੈ ਦੀਵਾਨ ਅਸਥਾਨ ਦੀ ਵੱਡੀ ਜਗ੍ਹਾ ਦੇ ਉੱਤੇ ਆਉਣਾ। ਉਹ ਪਲੇਸ ਜ਼ਰਾ ਥੋੜ੍ਹੀ ਜਿਹੀ ਵਿਜ਼ੀਬਲ ਕਰਕੇ ਦਿਖਾ ਦਿਓ ਜੀ। ਇਹ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਥੜਾ ਨਜ਼ਰ ਆ ਰਿਹਾ, ਇਹਦੇ ਉੱਤੇ ਜਿਹੜਾ ਵੱਡਾ ਗੁੰਬਦ ਜਿਹੜਾ ਉਹ ਰੱਖਿਆ ਜਾਏਗਾ, ਜਿਹੜਾ ਕਿ ਹਲੇ ਪੀਸਿਸ ਜੋੜਨ ਵਾਲੇ ਨੇ। ਗੁੰਬਦ ਜਿਹੜਾ ਉਹ ਇਸ ਵੇਲੇ ਬਿਲਕੁਲ ਕੰਪਲੀਟ ਪਿਆ ਹੋਇਆ ਕਿਉਂਕਿ ਇਹ ਗੁੰਬਦ ਜਿਹੜਾ ਵੱਡਾ ਹੈ ਇਹ ਪੀਸਿਸ ਦੇ ਵਿੱਚ ਬਣੇਗਾ। ਛੋਟਾ ਗੁੰਬਦ ਤੁਸੀਂ ਦੇਖ ਲਿਆ ਕਿ ਛੋਟੀਆਂ ਗੁੰਮਟੀਆਂ ਤੋਂ ਬਾਅਦ ਦੋ ਉਸ ਤੋਂ ਵੱਡੇ ਗੁੰਬਦ ਔਰ ਦੋ ਫਿਰ ਮੇਨ ਵੱਡੇ ਜਿਹੜੇ ਗੁੰਬਦ ਨੇ ਉਹ ਜਿਹੜੇ ਨੇ ਉਹ ਪਲੇਸ ਕੀਤੇ ਜਾ ਰਹੇ ਨੇ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਦਰਬਾਰ ਸਾਹਿਬ ਕਰਤਾਰਪੁਰ ਕੋਰੀਡੋਰ ਕੰਸਟਰਕਸ਼ਨ ਵਾਕ ਜਿਹੜਾ ਉਹ ਫਾਈਨਲ ਸਟੇਜਿਸ ਦੇ ਉੱਤੇ ਜਾ ਰਿਹਾ। ਅਤੇ ਮੈਂ ਕਹਾਂਗਾ ਕਿ ਫਿਰ ਇੱਕ ਵਾਰੀ ਜਗਤ ਸੰਗਤ ਨੂੰ 550 ਸਾਲਾ ਗੁਰਪੁਰਬ ਦੀਆਂ ਲੱਖੋ ਲੱਖ ਵਧਾਈਆਂ ਵਧਾਈਆਂ ਵਧਾਈਆਂ। 4 ਦਿਨ ਪਹਿਲੇ ਗੁਰੂ ਰਾਮਦਾਸ ਜੀ ਦਾ ਜਨਮ ਪੁਰਬ ਜਿਹੜਾ ਹੈ ਪ੍ਰਕਾਸ਼ ਪੁਰਬ ਹੈ ਉਹ ਲਾਹੌਰ ਦੇ ਵਿੱਚ ਚੂਨਾ ਮੰਡੀ ਦੇ ਅੰਦਰ ਗੁਰਦੁਆਰਾ ਸ੍ਰੀ ਜਨਮ ਅਸਥਾਨ ਚੌਥੀ ਪਾਤਸ਼ਾਹੀ ਚੂਨਾ ਮੰਡੀ ਲਾਹੌਰ ਜਿਹੜਾ ਉਹਦੇ ਵਿੱਚ ਪ੍ਰੋਗਰਾਮ ਜਿਹੜਾ ਮਨਾਇਆ ਗਿਆ ਔਰ ਸੰਗਤਾਂ ਜ਼ੋਰਾਂ ਸ਼ੋਰਾਂ ਦੇ ਨਾਲ ਉੱਥੇ ਇਕੱਠੀਆਂ ਹੋਈਆਂ। ਤੁਹਾਨੂੰ ਅਸੀਂ ਦਿਖਾਇਆ UK ਤੋਂ ਸੰਗਤਾਂ ਆਈਆਂ ਹੋਈਆਂ ਸਨ, ਨਿਊਜ਼ੀਲੈਂਡ ਤੋਂ ਸੰਗਤਾਂ ਆਈਆਂ ਹੋਈਆਂ ਸਨ, ਅਮੈਰੀਕਾ ਤੋਂ ਆਈਆਂ ਹੋਈਆਂ ਸਨ ਔਰ ਇੰਡੀਆ ਤੋਂ ਵੀ ਕਾਫੀ ਸੰਗਤ ਆਈ ਹੋਈ ਸੀ। ਅਤੇ ਪਾਕਿਸਤਾਨ ਫੋਰ ਐਵਰੀਵਨ, ਕਾਇਦ ਆਜ਼ਮ ਮੁਹੰਮਦ ਅਲੀ ਜਿਨ੍ਹਾਂ ਨੇ 1946 ਦੇ ਵਿੱਚ ਇਹ ਜਿਹੜਾ ਮੈਸੇਜ ਸੀ ਇੱਕ ਤਕਰੀਰ ਦੇ ਵਿੱਚ ਕੀਤਾ, ਫਿਰ ਉਸ ਤੋਂ ਬਾਅਦ 1947 ਦੇ 14 ਅਗਸਤ ਤੋਂ ਬਾਅਦ ਜਿਹੜਾ ਵੱਡਾ ਮੈਸੇਜ ਸੀ ਉਹਨਾਂ ਦਾ ਉਹ ਇਹੀ ਸੀ ਪਾਕਿਸਤਾਨ ਫੋਰ ਐਵਰੀਵਨ। ਅਤੇ ਉਹ ਚੀਜ਼ਾਂ ਜਿਹੜੀਆਂ ਨੇ ਆ ਕੇ ਤੁਸੀਂ ਅਗਰ ਕਹੋ 73 ਸਾਲ ਬਾਅਦ ਜਾਂ 72 ਸਾਲ ਬਾਅਦ ਪੂਰੀਆਂ ਹੋ ਰਹੀਆਂ ਨੇ ਅਤੇ ਇਹ ਰੱਬ ਦੀ ਮਿਹਰ ਹੈ ਕਿ ਪਾਕਿਸਤਾਨ ਦੀ ਧਰਤੀ 'ਤੇ ਉਹ ਸਾਰੇ ਮੈਸੇਜਿਸ ਜਿਹੜੇ ਨੇ ਦੁਬਾਰਾ ਤੋਂ ਪੂਰੇ ਹੋ ਰਹੇ ਨੇ ਜਿਹੜੇ ਕਿ ਸਾਡੇ ਕਾਇਦ ਆਜ਼ਮ ਮੁਹੰਮਦ ਅਲੀ ਜਿਨ੍ਹਾਂ ਸਾਹਿਬ ਨੇ ਦਿੱਤੇ ਸੀ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ 87.8 FM ਰੇਡੀਓ ਆਕਲੈਂਡ ਨਿਊਜ਼ੀਲੈਂਡ ਤੋਂ।